हेलो, की हाल चाल? चले ठीक ठाक हो? चलो जी, मैं भी ठीक हूँ। तो गाइस, सत श्री अकाल सारिआं नूं। पहलां तां ते यार, मैं एक गल करनी सी, बहुत जरूरी एक टॉपिक ते। भी पहला एक टॉपिक हुंदा नहीं सी साडे पंजाब विच, ते हुण ही इह 5 क सालां विच इदां अग वांगू फैलिआ कि मैनूं समझ नहीं आ रही भी हो की गया यार, ये हो की रहा अपने पंजाब विच। ते गाइस, मेरा एक ही खो गया है जी, किसी को फालतू पे आए मैनूं कॉरियर कर देवे प्लीज। चलो जी, मैं आ लावां। ओके, शायद आवाज क्लियर आऊंगी ये विचों। ओके, अभी मैनूं लगता पिया कि म्यूजिक सही सुनती पई आ, पर जे नहीं सुनती पई ना, मैं मनु मर जा तो म्यूजिक चल पिया। वो बंद हो जा भरा, कितने ज्यादा बटन जा यार, अब बटन जा कितने सी, इतने होंगे सी ऊपर भी दे। एक तो बटन लाया बस वाले ने, कोई बटन भी नहीं है दत्ते वहां। भरावा तू तो वही असी बदल गए यार। अज मैं ना, सत श्री अकाल जी, खे सही सुन दी भैया म्यूजिक, वो भैन फिर चल पाया माड़ा टच कर तो जल्दी चल, तो बंद ही रहे भरावा। तो म्यूजिक टॉपिक ये है कि लोग अजकल अपने मम्मी डैडी नू घर तो बाहर क्यों बेदखल, यार मैनू ये नहीं समझ लगता पिया भी बाहर कदे कड्डन लगे पे ने। बहुत देख रहा मैं लोग कि बजुर्ग बेचारे ना, जेडे होंगे नहीं अपने किसी ने सेवा वास्ते कोई खोलिया वा ना, जिदा मनुखता की सेवा सोसाइटी खोली भी है, जिदा सोसाइटा जिदा खोलिया वा ये मनुखता की सेवा, उस जाने कि बहुत देख रहा मैं कि उत्थे आते पे आ बजुर्ग ते ओदी घर वाली, क्योंकि वो बजुर्ग होंगी है। तो कहें उत्थे जाके भी मेरे जेडे बच्चे आ, जब कि साड़ी वो नौ ने कहते, नौ ने साड़ी ने बाहर करता सानू। पर यार क्यों इदा होंदा पिया यार, वो तुसी सोचते पे होने कि रब आ जेड़ा बंदे नू जिंदगी दिंदा है, तो रब उही लैंदा है यार। इदा नहीं है कि माँ प्यो आ जेड़े जिंदगी बच्चे की करते, जिंदगी जाने कि बच्चे नू दिंदे आ, ते माँ प्यो करके वो आपां पड़े हुए आ, क्योंकि उन्होंने बहुत दर्द झले अपने शरीर ते, सानू रोटी पानी खिलाया, साडी सानू ठंड हवा ठंड तो जाने कि खतरों तो बचाया उन्होंने, तां आपां बड़े हुए आ। ते आपां बड़े हो के घर वाली तां की आ कि दूजे दिन आपां घरदिआं नूं बाहर कढ़न लगे वी, क्यों तुसी जाओ बाहर, घर वाली आई आ, घर वाली नूं लैके जा बाहर। तू कदे अपने मम्मी डैडी नू बाहर कढ़न लग्या वा अपनी घर वाली ते गल्लां दे आ के, तू पता की कर जुगल ना अपनी घर वाली नू ना, तू पता की कहना है जे तेरी घर वाली कहंदी पई है ना भी हाँ हाँ यार, मैं बहुत देखा घर वाली हुंदी है जिहड़ी बाहर कढ़दे आ, कोई बंदा नहीं कढ़दा हुंदा, क्योंकि बंदा तां शुरू ते रहिंदा पिया, उहनूं की प्रॉब्लम आ, कोई प्रॉब्लम नहीं हैगी। हुण मैं शुरू ते अपने घर दे नाल रहिंदा पिया, मैनूं की प्रॉब्लम आ, कुड़ी आउंदी आ उह प्रॉब्लम पाउंदी आ, जे कुड़ी कहंदी है ना घर कढ़, तू पता की कहना, तू कहना कुड़ी नूं कहना तेरे घर सोहरे होंदे जिहड़े उत्थे चल दे, ठीक है उत्थे रहांगे आपां, जे तेनूं प्रॉब्लम आ मेरे घर वालिआं नाल आपां तेरे घर वाले देख लैंदे किद्दां, आपां उत्थे चल के रहि लैंदे आ, लोक की कहूंगे, लोकां ने नहीं कुछ भी करना हैगा, लोकां ने नहीं खड़ना तुहाडे नाल जे प्रॉब्लम तुहाडे नाल ए आउणी आ, लोक बस गल्लां करूंगे जिद्दां हुण भी करनी, बाद च वी उहनां ने करनी आ। तू कुड़ी नूं इह कह तेरे घर चल दे उत्थे देख, जे तेनूं उत्थे भी चज्ज दे लगे उत्थे उहनां नूं आप कढ़ी, फिर तू मैनू कदे कह रही है मेरे मम्मी डैडी नू बाहर कढ़न नू। तू यार मैनू, मेरा दिमाग यार ठैचर हो गया जब मैं देखिया भी इन्ने लोग कढ़न लग गए यार अपने माँ प्यो नू बाहर। यार माँ प्यो की भी गलती एक होंगी आ भी ओह ना अपने बच्चों के नाँ ते कर देंगे सारा कुछ, माँ ये सोच के करते, माँ प्यो ये करके सोचते करके करते भी
ਮੇਰੇ ਤਾਂ ਚੱਲ ਹੁਣ ਦਿਨ ਜਿਹੜੇ ਮੈਂ ਕੱਟਣੇ ਸੀ ਕੱਟ ਲਿਆ, ਤੇ ਹੁਣ ਜਿਹੜੇ ਮੇਰੇ ਅੱਗੇ ਬੱਚੇ ਆ ਉਹਨਾਂ ਨੂੰ ਸਾਰਾ ਕੁਛ ਸੰਭਾਲ ਲੈਂਦਾ, ਕਿਉਂਕਿ ਹੁਣ ਮੇਰੇ ਤੋਂ ਨਹੀਂ ਇਹ ਸਾਰਾ ਕੁਛ ਰਾਖੀ ਰੱਖਣੀ ਘਰ ਦੀ, ਤੇ ਆਪ ਰੱਖੇ ਜਾਂ ਨਾ ਰੱਖਾਂ, ਇਹੀ ਗਲਤੀ ਤੇ ਉਹ ਬੱਚਿਆਂ ਨੂੰ ਦੇ ਦਿੰਦੇ ਆ ਸਾਰਾ ਕੁਛ, ਤੇ ਬੱਚੇ ਉਹਨਾਂ ਨੂੰ ਬਾਅਦ ਚੋਂ ਇਹ ਫਾਇਦਾ ਚੱਕ ਚੱਕ ਕੇ ਆਪਣੇ ਘਰ ਵਾਲੇ ਦੇ ਗੱਲਾਂ ਤੇ ਆ ਕੇ ਮਾਂ ਪਿਓ ਨੂੰ ਬਾਹਰ ਕਰ ਦਿੰਦੇ ਆ। ਪਰ ਯਾਰ ਯਾਰ ਬਹੁਤ ਮੇਰੇ ਦਿਲ ਤੇ ਯਾਰ ਇੱਕ ਗੱਲ ਲੱਗੀ, ਜਦ ਇੱਕ ਇੱਕ ਵੀਡੀਓ ਨੈਟ ਤੇ ਮੈਂ ਦੇਖੀ, ਇੱਕ ਬਜ਼ੁਰਗ ਦੇ ਉਹਦੀ ਘਰ ਵਾਲੀ ਰੋਣ ਲੱਗੇ ਫਿਰ ਰਾਸਤੇ ਤੇ ਯਾਰ, ਵੀ ਕਹਿੰਦੇ ਵੀ ਮੇਰੇ ਜਿਹੜੀ ਨੌਂਸ ਨੇ ਬਾਹਰ ਕਰਤੀ, ਤੇ ਅਸੀਂ ਹੁਣ ਇੱਕ ਹਫਤਾ ਮਹੀਨਾ, ਇੱਕ ਹਫਤਾ ਤੇ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਤੇ ਇੱਕ ਹਫਤਾ ਹੋ ਗਿਆ ਸਾਨੂੰ ਇੱਥੇ ਰੋਡ ਦੇ ਉੱਤੇ ਉਹ ਰਹਿੰਦੇ ਨੂੰ। ਉਹਨਾਂ ਨੇ ਉੱਪਰ ਇੱਕ ਤਰਪਾਲ ਜੀ ਪਾਈ ਵੀ ਸੀ ਮੀਂਹ ਤੋਂ ਬਚਣ ਦੀ, ਤੇ ਬਾਪੂ ਜੀ ਵਿਚਾਰੇ ਉਹ ਪਿੰਡ ਵਿੱਚੋਂ ਮੰਗ ਕੇ ਆਉਂਦੇ ਸੀ, ਫਿਰ ਰੋਟੀ ਖਾਂਦੇ ਸੀ ਉਹ। ਮੈਂ ਕਿਹਾ ਯਾਰ ਇਹ ਜੇ ਬੱਚੇ ਨੂੰ ਸ਼ਰਮ ਨਹੀਂ ਆਈ ਯਾਰ, ਇਹ ਦੇਖਦੇ ਨੂੰ ਕਹਿਣਦੇ ਨੂੰ ਵੀ ਆਪਣੇ ਘਰਦਿਆਂ ਨੂੰ ਬਾਹਰ ਕੱਢਣ ਨੂੰ ਸ਼ਰਮ ਨਹੀਂ ਆਈ ਹੈਗੀ, ਤੂੰ ਕਦੇ ਨਹੀਂ ਬਾਹਰ ਜਾਂਦਾ ਆਪਣੀ ਘਰ ਵਾਲੀ ਨੂੰ, ਜੇ ਤੇਰੀ ਘਰ ਵਾਲੀ ਨੂੰ ਇੰਨੀ ਪ੍ਰੋਬਲਮ ਆ, ਉਹ ਕਹਿੰਦੀ ਵੀ ਮੈਂ ਸਾਰਾ ਘਰ ਆਪਣਾ ਲੈ ਆਪਣੇ ਕਬਜ਼ੇ ਦੇ ਕਰਨਾ ਚਾਹੁੰਦੀ ਆ, ਫਿਰ ਤੂੰ ਆਪਣੇ ਜਿੱਥੇ ਪੇਕੇ ਜਿੱਥੇ ਤੂੰ ਨਿਕਲ ਕੇ ਆਈ ਆ ਉੱਥੇ ਜਾ, ਉੱਥੇ ਕਹਿ ਆਪਣੇ ਮੰਮੀ ਡੈਡੀ ਨੂੰ ਵੀ ਤੁਸੀਂ ਬਾਹਰ ਚੱਲੋ, ਹੁਣ ਮੇਰਾ ਘਰ ਵਾਲਾ ਆ ਗਿਆ, ਹੁਣ ਅਸੀਂ ਰਹਿਣਾ ਹੈ ਘਰ ਵਿੱਚ, ਉੱਥੇ ਕਦੇ ਨਹੀਂ ਤੂੰ ਕਰਦੀ ਹੈਗੀ, ਉੱਥੇ ਦਾ ਤੂੰ ਨਹੀਂ ਜੀ ਮੇਰੇ ਘਰ ਵਾਲੇ ਨੂੰ ਨਾ ਗੱਲ ਕਰ, ਮੇਰੇ ਘਰ ਵਾਲੇ ਨੂੰ ਨਾ ਗੱਲ ਕਰ, ਐਦਾਂ ਕਰਦੀ ਆ ਯਾਰ। ਨਾਲੇ ਮੁੰਡੇ ਵੀ ਮੈਨੂੰ ਫੁੱਦੂ ਲੱਗਦੇ ਪਏ, ਅੱਜ ਦੇ ਜਿਹੜੇ ਵਿਆਹ ਕਰਵਾਉਂਦੇ ਆ ਨਾ ਉਮਰ ਹੁੰਦੀ ਨਹੀਂ, ਇਹਨਾਂ ਨੂੰ ਸਾਂਭਣੀ ਆਉਂਦੀ ਨਹੀਂ, ਜਨਾਨੀ ਆਪਣੇ ਸਿਰ ਤੇ ਲੈ ਕੇ ਬਹਿ ਜਾਂਦੇ ਜਨਾਨੀ ਨੂੰ, ਇਹ ਅਸਲੀ ਮਾਂ ਨੂੰ ਭੁੱਲ ਕੇ ਨਾ ਦੂਜੀ ਮਾਂ ਅਪਣਾ ਲੈਂਦੇ ਆ, ਇਹ ਫੁੱਦੂ ਸਾਲੇ। ਸੋਰੀ ਗਾਇਸ, ਮੈਂ ਗਾਲਾਂ ਨਹੀਂ ਕੱਢਣਾ ਚਾਹੁੰਦਾ ਇਹ ਵੀਡੀਓ ਵਿੱਚ, ਪਰ ਮੈਨੂੰ ਬਹੁਤ ਗੁੱਸਾ ਆਉਂਦਾ ਯਾਰ, ਮੈਨੂੰ ਇਦਾਂ ਲੱਗਦਾ ਵੀ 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 ਹੋ ਕੀ ਗਿਆ ਯਾਰ ਲੋਕਾਂ ਨੂੰ, ਇੰਨੇ ਯਾਰ ਹਲਕਾਰ ਗਏ ਆ ਲੋਕ, ਰੱਬ ਰੱਬ ਕਰੀ ਜਾਂਦੇ ਆ 24 ਘੰਟੇ, ਨਾਲੇ ਤੁਸੀਂ ਰੱਬ ਦੀ ਬਾਣੀ ਸੁਣਦੇ ਆ, ਪਰ ਤਾਂ ਵੀ ਤੁਸੀਂ ਅਸਲੀ ਰੱਬ ਨੂੰ ਆਪਣੇ ਘਰੋਂ ਬਾਹਰ ਕੱਢਣ ਲੱਗੇ ਹੋਏ ਆ। ਚਲੋ ਘਰ ਤਾਂ ਇਹ ਹੈ, ਸੰਸਾਰ ਘਰ ਆ, ਪਰ ਉਹ ਜਿੱਥੇ ਹਵਾ ਠੰਡ ਤੋਂ ਬਚਣ ਵਾਸਤੇ ਇੱਕ ਬਜ਼ੁਰਗ ਨੇ ਇੰਨੇ ਧੱਖੇ ਖਾ ਕੇ ਘਰ ਬਣਾਇਆ, ਕੋਈ ਆਪਣਾ ਸਿਸਟਮ ਬਣਾਇਆ, ਉਹਦੇ ਵਿੱਚੋਂ ਤੁਸੀਂ ਜਦ ਉਹਨੂੰ ਜ਼ਿਆਦਾ ਲੋੜ ਸੀ, ਉਹਨੂੰ ਬਜ਼ੁਰਗ ਨੂੰ ਜ਼ਿਆਦਾ ਲੋੜ ਸੀ ਜਦ ਘਰ ਦੀ, ਉਹਨੂੰ ਤੁਸੀਂ ਬਾਹਰ ਕੱਢਣ ਲੱਗੇ ਵੀ ਹੋ। ਤੁਸੀਂ ਇੱਦਾਂ ਨਾ ਸੋਚੋ ਵੀ ਤੁਸੀਂ ਬਾਹਰ ਕੱਢਤਾ ਤੇ ਹੁਣ ਸਾਡਾ ਜਿਹੜੀ ਪ੍ਰੋਬਲਮ ਸੀ ਪਾਸੇ ਹੋ ਗਈ, ਕਰਮਾ ਦਾ ਜਿਹੜਾ ਦੌਰ ਲੱਗਦਾ ਨਾ ਤੁਸੀਂ ਤਾਂ ਇੱਕ ਵਾਰ ਬਾਹਰ ਕੱਢਦੇ ਆ, ਕਰਮਾ ਦਾ ਦੌਰ ਜਦ ਲੱਗਦਾ ਨਾ ਤੁਸੀਂ ਬਾਰ ਬਾਰ ਧੋਖੇ ਖਾਓਗੇ, ਬਾਰ ਬਾਰ ਤੁਹਾਡੇ ਬੱਚੇ ਜਦ ਹੋਣਗੇ ਨਾ ਉਹਨਾਂ ਨੇ ਤੁਹਾਨੂੰ ਬਾਰ ਬਾਰ ਚੱਕ ਚੱਕ ਕੇ ਇਹੋ ਜਿਹੀ ਫੀਲਿੰਗ ਕਰਾਉਣੀ ਆ। ਭਰਾਵੋ ਬਹੁਤ ਚੰਗੀ ਫੀਲਿੰਗ ਨਹੀਂ ਹੈ, ਫੀਲਿੰਗ ਨਹੀਂ ਹੈਗੀ ਇਹ, ਮੀਂਹ ਦੇ ਥੱਲੇ ਰਾਤਾਂ ਕੱਟਣੀਆਂ ਠੰਡ ਵਿੱਚ ਜਾਂ ਗਰਮੀ ਵਿੱਚ, ਇਹ ਵਧੀਆ ਫੀਲਿੰਗ ਨਹੀਂ ਹੈਗੀ, ਕੋਈ ਨਹੀਂ ਇਹ ਫੀਲਿੰਗ ਲੈਣਾ ਚਾਹੁੰਦਾ ਮੈਂ ਤਾਂ ਸੁਖਦਾ। ਤਾਂ ਇਸ ਕਰਕੇ ਤਾਂ ਯਾਰ ਬਜ਼ੁਰਗ ਤਾਂ ਇਸ ਕਰਕੇ ਤਾਂ ਯਾਰ ਬੱਚਿਆਂ ਨੂੰ ਸਾਰਾ ਕੁਝ ਦੇ ਦਿੰਦੇ ਵੀ ਅਸੀਂ ਖੁਸ਼ੀ ਨਾਲ ਰਵਾਂਗੇ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੋਊਗੀ, ਹਨੀ ਨੌ ਆ ਗਈ ਆ ਉਹ ਵੀ ਉਹੀ ਚੱਲ ਸਾਰਾ ਘਰ ਪੂੰਜੀ ਦੇਖੂਗੀ ਸਾਡੀ ਘਰ ਦੀ, ਪਰ ਉਹਨਾਂ ਨੂੰ ਕੀ ਕੀ ਸੋਚ ਸਕਦੇ ਯਾਰ, ਉਹ ਅੱਜ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਬਾਹਰ ਕੱਢ ਕੇ ਸਾਨੂੰ ਇੱਦਾਂ ਕਰੂੰਗੇ, ਸਾਡੇ ਨਾਲ ਸਾਨੂੰ ਇਹ ਦਿਨ ਦੇਖਣੇ ਪੈ ਜੂਗੇ, ਰਾਤ ਕੱਟਣੀਆਂ ਠੰਡਾਂ ਵਿੱਚ ਸਾਨੂੰ ਪੈ ਜੂਗਾ, ਉਹ ਤਾਂ ਸੋਚਦੇ ਵੀ ਨਹੀਂ ਸੀਗੀ। ਇਹ ਘਰ ਵਾਲੀ ਵੀ ਯਾਰ, ਮੈਂ ਘਰ ਵਾਲੀ ਨੂੰ ਨਾ ਇਸ ਗੱਲ ਵਿੱਚ ਉਹਨੂੰ ਮੈਂ ਕੁਛ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਉਹ ਆਪ ਮਾੜਾ ਬਣ ਗਈ ਆ, ਤਾਂ ਮੈਂ ਉਹਨੂੰ ਮਾੜਾ ਦੇਖ ਰਿਹਾ, ਕਿਉਂਕਿ ਘਰ ਵਾਲੀ ਗੱਲ ਆਉਂਦੀ ਆ ਉਹਨੂੰ ਯਾਰ, ਉਹਨੂੰ ਦੋ ਕੇ ਗੱਲਾਂ ਦਾ ਕੀ ਕਹਿ ਦਈਏ ਵੀ ਰੋਟੀ ਬਣਾਉਂਦੇ ਜਾਂ ਸਬਜ਼ੀ ਬਣਾਉਂਦੇ, ਯਾਰ ਉਹ ਦਿਲ ਤੇ ਲੈ ਕੇ ਬਹਿ ਜਾਂਦੀ ਆ ਵੀ ਹੁਣ ਮੈਂ ਇੱਥੇ ਬੈਟਿੰਗ ਬੈਟਰ ਦਾ ਕੰਮ ਕਰੂੰਗੀ। ਯਾਰ ਤੂੰ ਬੈਟਰ ਦਾ ਘਰ ਵੀ ਤਾਂ ਕਰਦੀ ਸੀ, ਘਰ ਵੀ ਤਾਂ ਜਦ ਤੇਰਾ ਭਰਾ ਤੈਨੂੰ ਕਹਿੰਦਾ ਸੀ ਪਾਣੀ ਲੈ ਕੇ ਆ, ਉਹ ਰੋਟੀ ਲੈ ਗਿਆ, ਉੱਥੇ ਵੀ ਤਾਂ ਤੂੰ ਕਰਦੀ ਸੀ, ਉੱਥੇ ਵੀ ਤਾਂ ਖਲਾਉਂਦੀ ਸੀ ਹੱਥ, ਉੱਥੇ ਤਾਂ ਤੂੰ ਕਦੇ ਕਿਹਾ ਨਹੀਂ ਹੈਗਾ ਵੀ ਮੈਂ ਇੱਥੇ ਬੈਟਰ ਦਾ ਕੰਮ ਕਰੂੰਗੀ, ਤੈਨੂੰ ਜਿਨ੍ਹਾਂ ਨੇ ਵਿਆਹਿਆ ਉੱਥੇ ਤੂੰ ਆ ਕੇ ਇਹ ਲੱਛਣ ਕਰਨ ਲੱਗ ਗਈ ਯਾਰ। ਮੈਨੂੰ ਯਾਰ ਚੰਗਾ ਨਹੀਂ ਲੱਗਿਆ ਯਾਰ, ਮੈਨੂੰ ਦਿਲ ਤੇ ਲੱਗੀ ਗੱਲ ਬਹੁਤ ਯਾਰ, ਮੇਰੇ ਉਹ ਜਦ ਉਹ ਬਜ਼ੁਰਗ ਉੱਥੇ, ਮੈਂ ਵੀਡੀਓ ਨਹੀਂ ਪਾ ਸਕਦਾ ਉਹਨਾਂ ਦੀ, ਕਿਉਂਕਿ ਉਹਨਾਂ ਦੀ ਪ੍ਰਾਈਵੇਸੀ ਮੈਂ ਨਹੀਂ ਇੱਦਾਂ ਯੂਜ਼ ਕਰ ਸਕਦਾ, ਭਾਵੇਂ ਨੈੱਟ ਤੇ ਆ ਭਾਵੇਂ ਉੱਥੇ ਨੈੱਟ ਤੇ ਕੋਈ ਦੇਖਦਾ ਨਹੀਂ ਹੈਗਾ, ਚੱਕ ਚੁੱਕ ਕੇ ਅੱਗੇ ਪਿੱਛਾ ਵੀਡੀਓ ਕਰੀ ਜਾਂਦੇ ਆ, ਪਰ ਮੇਰਾ ਦਿਲ ਨਹੀਂ ਮਿਲਦਾ ਕਿ ਉਹਨਾਂ ਦਾ ਫੇਸ ਮੈਂ ਦਿਖਾਵਾਂ।
ਕਿਉਂਕਿ ਜੇ ਮੈਂ ਵੀ ਐਸੇ ਰਾਸਤੇ ਵਿੱਚ ਹੋਵਾਂ, ਮੈਂ ਵੀ ਨਹੀਂ ਚਾਹੂੰਗਾ ਵੀ ਮੇਰਾ ਫੇਸ ਇੱਥੇ ਉੱਥੇ ਘੁੰਮੇ, ਕਿਉਂਕਿ ਸ਼ਰਮ ਆਉਂਦੀ ਹੈ ਯਾਰ ਇਹੋ ਜਿਹੀ ਗੱਲ। ਘਰ ਬੱਚੇ ਭਾਵੇਂ ਬੱਚਿਆਂ ਨੇ ਭਾਵੇਂ ਇਹ ਕੰਮ ਕੀਤਾ ਸਾਡੇ ਨਾਲ, ਪਰ ਸਾਨੂੰ ਸ਼ਰਮ ਆਉਂਦੀ ਆ ਬੱਚਿਆਂ ਨੂੰ ਇਹ ਲਾਈਟ ਦੇ ਥੱਲੇ ਖੜਾਉਣ ਦੀ। ਜਿਹੜਾ ਪਿਓ ਹੁੰਦਾ ਨਾ, ਉਹ ਬੱਚੇ ਨੂੰ ਹਰੇਕ ਵਾਰ ਚੰਗਾ ਹੀ ਕਹਿੰਦਾ ਭਾਵੇਂ ਉਹ ਜਿੰਨਾ ਮਰਜ਼ੀ ਮਾੜਾ ਹੋਵੇ। ਮਾਂ ਵੀ ਦੇਖ ਲਓ ਯਾਰ, ਮੈਂ ਤਾਂ ਇਹ ਸੋਚਦਾ ਰਹਿ ਗਿਆ ਵੀ ਉਹ ਜਿਹੜੇ ਉਹਨਾਂ ਦਾ ਬੱਚਾ, ਉਹ ਯਾਰ ਮੁੰਡਾ ਜਿਹਨੇ ਬਾਹਰ ਕੱਢਿਆ, ਉਹ ਰਾਤ ਕਿੱਦਾਂ ਯਾਰ ਸੌਂਦਾ ਹੋਊਗਾ ਆਪਣੇ ਮੰਮੀ ਡੈਡੀ ਨੂੰ ਸੋਚ ਕੇ ਵੀ ਬਾਹਰ ਕੱਢਿਆ ਵਾਏ ਮੈਂ, ਉਹ ਠੰਡ ਵਿੱਚ ਉੱਥੇ ਪਏ ਆ ਤਰਪਾਲ ਦੇ ਥੱਲੇ, ਉਹ ਕਿੱਦਾਂ ਰਾਤ ਕੱਟਦਾ ਹੋਊਗਾ। ਇੰਨਾ ਪੱਥਰ ਤੁਸੀਂ ਦਿਲ ਬਣਾਇਆ ਪਿਆ ਏ ਕਿ ਤੁਸੀਂ ਭੁੱਲੇ ਗਏ ਯਾਰ। ਮੈਂ ਤਾਂ ਕਦੇ ਸੋਚ ਨਹੀਂ ਸਕਦਾ ਯਾਰ, ਆਪਣੀ ਮਾਂ ਨੂੰ ਮੈਂ ਬਾਹਰ ਕੱਢ ਦਵਾਂ ਘਰੋਂ, ਮੈਂ ਯਾਰ ਕਦੇ ਸੋਚ ਨਹੀਂ ਸਕਦਾ। ਤਾਂ ਹੀ ਮੇਰੇ ਦਿਲ 'ਤੇ ਇੰਨੀ ਸੱਟ ਵੱਜੀ ਆ ਇਹ ਵੀਡੀਓ ਦੇਖ ਕੇ, ਤਾਂ ਹੀ ਮੈਨੂੰ ਇਹ ਵੀਡੀਓ ਬਣਾਉਣ ਦੀ ਮਜਬੂਰੀ ਹੋ ਗਈ ਆ ਯਾਰ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਖਰਾਬ ਚੱਲਣ ਲੱਗ ਗਿਆ, ਟਾਈਮ ਬਹੁਤ ਖਰਾਬ ਚੱਲਣ ਲੱਗ ਗਿਆ। ਇਹ ਜਿਹੜੀਆਂ ਨੂੰਹਾਂ ਆਉਂਦੀਆਂ ਨਾ, ਇਹ ਨੂੰਹ ਨਹੀਂ ਬਣ ਕੇ ਆਉਂਦੀ ਅੱਜ ਕੱਲ੍ਹ, ਇੱਕ ਘਰ ਉਜਾੜ ਨੂੰ ਆਉਂਦੀ ਅੱਜ ਕੱਲ੍ਹ। ਜਿੱਥੇ ਮਰਜ਼ੀ ਦੇਖ ਲਓ ਯਾਰ, ਇੰਡੀਆ ਵਿੱਚ ਜਿੱਥੇ ਮਰਜ਼ੀ ਕਲੇਸ਼ ਪਏ ਪਏ ਆ ਇਹਨੂੰ ਨੇ, ਕਾਹਦੇ ਪਏ ਪਏ ਆ, ਕਿਉਂਕਿ ਇਹ ਪ੍ਰੋਗਰਾਮਾਂ ਦੇਖੀ ਜਾਂਦੀਆਂ 24 ਘੰਟੇ, ਪ੍ਰੋਗਰਾਮਾਂ ਦੇ ਵਿੱਚ ਬੜੀਆਂ ਰਹਿੰਦੀਆਂ। ਜਿਨ੍ਹਾਂ ਨੂੰ ਪੈਸਾ ਮਿਲਦਾ ਏ ਹਨੀ ਪਵਾੜੇ ਪਾਉਣ ਨੂੰ ਦਿਖਾਉਣ ਨੂੰ, ਉਹਨਾਂ ਨੂੰ ਦੇਖ ਕੇ ਇਹ ਆਪਣੇ ਘਰ ਉਜਾੜੀ ਜਾਂਦੀਆਂ ਏ, ਬਸ ਉਹੀ ਪ੍ਰੋਗਰਾਮ ਵਾਲੀਆਂ ਫੀਲਿੰਗਾਂ ਲੈਣ ਵਾਸਤੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਉਹ ਤਾਂ ਤੁਹਾਨੂੰ ਦਿਖਾਉਂਦੇ ਪਏ ਆ ਨਾਟਕ ਬਣਾ ਕੇ, ਉਹਨਾਂ ਦੇ ਘਰ ਅਸਲ ਵਿੱਚ ਤਾਂ ਬਹੁਤ ਡਿਫਰੈਂਟ ਆ, ਉਹ ਰਿਐਲਿਟੀ ਨਹੀਂ ਦਿਖਾ ਰਹੇ ਤੁਹਾਨੂੰ, ਪ੍ਰੋਗਰਾਮ ਜਿਹੜੇ ਦਿਖਾ ਰਹੇ ਆ। ਪਰ ਇਹ ਨੂੰਹਾਂ ਨੂੰ ਨਹੀਂ ਪਤਾ, ਇਹ ਨੂੰਹਾਂ ਜਿਹੜੀਆਂ ਨਾ ਇਹ ਸੋਚ ਲੈਂਦੀਆਂ ਏ ਵੀ ਮੈਂ ਵੀ ਇਦਾਂ ਹੀ ਠੋਕ ਕੇ ਰੱਖਣੇ ਆਪਣੇ, ਜਿੱਦਾਂ ਉਹ ਪ੍ਰੋਗਰਾਮ ਵਿੱਚ ਠੋਕ ਕੇ ਰੱਖਦੇ ਆ, ਪਿਆਰ ਭੁੱਲ ਜਾਂਦੇ ਆ, ਪਿਆਰ ਨੂੰ ਭੁੱਲ ਜਾਂਦੇ ਆ, ਇਹ ਹੋਰ ਸਟੇਟ ਤੇ ਲੰਘ ਜਾਂਦੇ ਆ, ਇਹਨਾਂ ਦੀ ਸੋਚ ਜਮਾ ਹੀ ਬਦਲ ਦਿੰਦੇ ਆ ਉਹ ਪ੍ਰੋਗਰਾਮ। ਉਹ ਪ੍ਰੋਗਰਾਮ ਬੈਨ ਕਰਨੇ ਚਾਹੀਦੇ ਆ ਇੰਡੀਆ ਵਿੱਚ ਤਾਂ, ਭਾਵੇਂ ਨਾ ਬੈਨ ਕਰਨ, ਮੈਨੂੰ ਪਤਾ ਨਹੀਂ ਉੱਥੇ ਕਿਹੋ ਜਿਹਾ ਕਲਚਰ ਆ, ਪਰ ਪੰਜਾਬ ਵਿੱਚ ਪੱਕਾ ਇਹ ਬੈਨ ਹੋਣੇ ਚਾਹੀਦੇ ਆ ਯਾਰ। ਟਿਕਟੌਕ ਤਾਂ ਤੁਸੀਂ ਬੈਨ ਕਰਾਤਾ, ਕਹਿੰਦੇ ਵੀ ਇਨਫੋਰਮੇਸ਼ਨ ਬਾਹਰ ਜਾ ਰਹੀ ਆ, ਪਰ ਜਿਹੜੀ ਅਸਲੀ ਚੀਜ਼ ਆ ਉਹ ਤਾਂ ਬੈਨ ਤੁਸੀਂ ਕਰਦੇ ਨਹੀਂ। ਡਰੱਗਸ ਤੁਸੀਂ ਉਹ ਨਹੀਂ ਬੈਨ ਕਰਦੇ ਹੈਗੇ, ਹਥਿਆਰ ਤੁਸੀਂ ਉਹ ਖੰਡੋਲਿਆਂ ਵਾਂਗੂ ਵੰਡਦੇ ਪਏ ਹੋ, ਨਕਲੀਆਂ ਮੋਹਰਾਂ ਲੱਗ ਲੱਗ ਕੇ ਸਰਕਾਰ ਦੀਆਂ, ਹਥਿਆਰ 2 ਨੰਬਰ ਹੀ ਆਏ ਹੋਏ ਹੁੰਦੇ ਆ, ਸਰਕਾਰਾਂ ਦੀਆਂ ਮੋਹਰਾਂ ਲੱਗ ਕੇ ਤੁਸੀਂ ਉਹ ਵੇਚਦੇ ਪਏ ਹੋ ਯਾਰ। ਕਿੱਥੇ ਕਿੱਥੇ ਯਾਰ, ਮੈਂ ਆਪਣੀ ਜੀਭ ਪਾਵਾਂ ਉੱਥੇ ਯਾਰ, ਮੈਨੂੰ ਘਟੀਆ ਸਿਸਟਮ ਲੱਗਦਾ ਪਿਆ ਪੰਜਾਬ ਦਾ ਯਾਰ। ਬਾਈਕੀ ਉਹ ਬੰਦਿਆਂ ਨੂੰ ਸਲੂਟ ਆ ਯਾਰ, ਜਿਹੜੇ ਬੰਦੇ ਆਪਾਂ ਦਾ ਯਾਰ ਸੋਚ ਵੀ ਨਹੀਂ ਸਕਦੇ ਵੀ ਐਡੇ ਐਨੇ ਜ਼ਿਆਦਾ ਇਨਸਾਨਾਂ ਨੂੰ ਅਸੀਂ ਰੋਟੀ ਪਾਣੀ ਦੇ ਸਕੀਏ, ਉਹ ਬੰਦੇ ਜਿਹੜੇ ਨਾ ਜਿਨ੍ਹਾਂ ਨੇ ਸ਼ੈਲਟਰ ਬਣਾਏ ਹੋਏ ਆ ਘਰ ਆਪਣੇ, ਦਾਨ ਕੀਤੇ ਵੀ ਆ ਹੋਰਾਂ ਦੀ ਹੈਲਪ ਕਰਨ ਵਾਸਤੇ, ਜਿੱਥੇ ਉਹ ਬਜ਼ੁਰਗ ਗਏ ਆ ਮਨੁੱਖਤਾ ਦੀ ਸੇਵਾ ਹੋ ਗਈ ਜਿੱਦਾਂ, ਉਹਨਾਂ ਨੂੰ ਯਾਰ ਸਲੂਟ ਆ ਯਾਰ, ਦਿਲੋਂ ਸਲੂਟ ਆ ਯਾਰ ਉਹਨਾਂ ਨੂੰ। ਕਿਉਂਕਿ ਇਹੋ ਜਿਹੀਆਂ ਰੂਹਾਂ ਜਿਹੜੀਆਂ ਚੰਗੀਆਂ ਸੋਚ ਦੀਆਂ ਹੋਣ ਨਾ, ਉਹ ਬਹੁਤ ਜ਼ਿਆਦਾ ਘਟ ਗਈਆਂ ਏ, ਬਹੁਤ ਜ਼ਿਆਦਾ। ਮੈਨੂੰ ਸਮਝ ਨਹੀਂ ਆਉਂਦੀ ਕਾਤੇ ਯਾਰ ਵੀ ਇੰਨਾ ਗੰਦ ਪੰਜਾਬ 'ਚ ਪੈ ਗਿਆ ਏ। ਸ਼ਾਇਦ ਇਹ ਹੋ ਸਕਦਾ ਕਿ ਸਾਖਸ਼ਾਂ ਜਿਹੜੀਆਂ ਸਾਖਸ਼ਾਂ ਖੇਡੀਆਂ ਜਾਂਦੀਆਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਉਹ ਕਰਾਉਣ ਲੱਗੀਆਂ ਵੀ, ਏਜੰਸੀਆਂ ਕਰਾਉਣ ਲੱਗੀਆਂ ਵੀ ਆ। ਪਰ ਮੇਰਾ ਮਨ ਇਹ ਵੀ ਕਹਿੰਦਾ ਪਿਆ ਏ ਵੀ ਏਜੰਸੀਆਂ ਕਰਾਉਂਦੀਆਂ ਪਈਆਂ, ਫਿਰ ਆਪਾਂ ਕਾਹਦੇ ਏਜੰਸੀਆਂ ਦੇ ਪਿੱਛਾ ਜਾਂਦੇ ਪਏ ਆ, ਆਪਾਂ ਕਾਹਦੇ ਉੱਦਾਂ ਕਰਦੇ ਪਏ ਜਿੱਦਾਂ ਉਹ ਸਾਨੂੰ ਕਹਿੰਦੇ ਪਏ ਆ, ਤੁਸੀਂ ਇਹ ਗੰਦਗੀ ਪਾਓ, ਆਪਾਂ ਕਾਹਦੇ ਗੰਦ ਪਾਉਂਦੇ, ਆਪਣਾ ਦਿਮਾਗ ਚੱਲਦਾ ਨਹੀਂ ਪਿਆ ਗਿਆ, ਜਾਂ ਜਮਾਂ ਹੀ ਆਪਾਂ ਅੱਠਿਆ ਚਲੋ ਗਿਆ। ਹੁਣ ਆਪਾਂ ਅੱਜ ਕੱਲ੍ਹ ਬੋਲਦੇ ਵੀ ਬਹੁਤ ਘੱਟ ਆ, ਆਪਾਂ ਬਸ ਦੇਖਦੇ ਕਰਦੇ ਪੈ ਜਾਂਦੇ, ਦੇਖਦੇ ਕਰਦੇ ਪੈ ਜਾਂਦੇ, ਬੋਲਦੇ ਕੋਈ ਨਹੀਂ ਹੈਗਾ, ਚੱਜ ਦੀ ਗੱਲ ਕੋਈ ਨਹੀਂ ਕਿਸੇ ਨੂੰ ਸੁਣਾਉਂਦਾ ਹੈਗਾ। ਇਹ ਜਿਹੜੇ ਰੂਲ ਆ ਚੰਗੇ ਬੰਦੇ ਨੂੰ ਬਣਾਉਣ ਵਾਸਤੇ ਰੂਲ ਜਿਹੜੇ ਬਣਾਏ ਆ ਨਾ, ਇਹ ਆਪਾਂ ਨੇ ਉਲਟ ਕਰਤੇ, ਚੰਗਾ ਨਹੀਂ ਬਣਾਉਂਦੇ ਪਏ, ਇਹ ਰੂਲ ਗੰਦਾ ਗੰਦਾ ਕਰਨ ਲੱਗੇ ਵੀ ਆ, ਇਨਸਾਨੀਅਤ ਨੂੰ ਗੰਦਗੀ ਗੰਦਗੀ ਦੇ ਵੱਲ ਨੂੰ ਧੱਕਣ ਲੱਗੇ ਵੀ ਆ।
ਐਕਸੀਡੈਂਟ ਹੋ ਜਾਂਦਾ ਉੱਥੇ, ਕੋਈ ਪੁੱਛਦਾ ਵੀ ਨਹੀਂ ਖੜ ਕੇ ਵੀ ਬੰਦਾ ਮਰ ਗਿਆ ਕਿ ਹਜੇ ਸਾਹ ਲੈ ਰਿਹਾ। ਗੱਡੀਆਂ ਧੂੜ ਪਾਈ ਜਾਂਦੇ ਆ, ਜਾਈ ਜਾਂਦੇ ਆ, ਬਸ ਵੀ ਸਾਡੇ ਗਲੋਂ ਰਲ ਲਵੇ ਗੱਲ ਇਹ, ਸਾਨੂੰ ਕੀ ਦੇਖਣਾ ਪੈ ਗਿਆ। ਬਾਅਦ ਚੋਂ ਇਹ ਗਾਲਾਂ ਕੱਢਦੇ ਨੇ, ਜੇ ਕਿਸੇ ਦਾ ਐਕਸੀਡੈਂਟ ਵੀ ਹੋ ਗਿਆ ਨਾ, ਥੁੱਕ ਕੇ ਉੱਥੇ ਅੱਗੇ ਜਾ ਕੇ ਗਾਲਾਂ ਕੱਢਦੇ ਨੇ ਰੱਬ ਨੂੰ ਵੀ ਸਾਨੂੰ ਕੀ ਦਿਖਾਤਾ ਤੈਂ। ਪਰ ਤੁਹਾਨੂੰ ਇੱਦਾਂ ਨਹੀਂ ਪਤਾ ਕੀ ਹੋ ਜਾਏ, ਤੂੰ ਦੇਖਿਆ ਤੇਰੇ ਨਾਲ ਵੀ ਹੋਣਾ ਹੈ, ਮੇਰੇ ਨਾਲ ਵੀ ਹੋਣਾ ਹੈ। ਜੇ ਤੂੰ ਨਹੀਂ ਕਿਸੇ ਦੀ ਹੈਲਪ ਕੀਤੀ ਨਾ, ਜੇ ਮੈਂ ਨਹੀਂ ਕਿਸੇ ਦੀ ਹੈਲਪ ਕਰੂੰਗਾ, ਮੇਰੀ ਜਾਂ ਤੇਰੀ ਵੀ ਨਹੀਂ ਕਿਸੇ ਨੇ ਕਰਨੀ ਹੈਗੀ ਭਰਾਵਾ। ਬਾਕੀ ਜੇ ਰੱਬ ਨੇ ਆਪਾਂ ਨੂੰ ਦੋ ਪੈਸੇ ਦਿੱਤੇ ਆ, ਸਾਰਿਆਂ ਨੂੰ ਕੁਛ ਕੁਛ ਰੱਬ ਦਿੰਦਾ ਯਾਰ, ਦਿੰਦਾ ਹੈ ਦਿੰਦਾ ਹੈ। ਕਿਸੇ ਨੂੰ ਪੈਸਾ, ਕਿਸੇ ਨੂੰ ਕਾਰ, ਕਿਸੇ ਨੂੰ ਸੋਹਣੀ ਸੋਹਣਾ ਰੂਪ ਦੇ ਦਿੰਦਾ ਹੈ। ਸ਼ਰੀਕਾਂ ਵਾਲੇ ਜੇ ਤਾਂ ਉਹਨਾਂ ਨੂੰ ਪੈਸੇ ਪੈਸੇ ਦੇ ਦਿੰਦਾ, ਪੈਟਰੋਲ ਯਾਰ, ਸਾਰਿਆਂ ਨੂੰ ਕੁਛ ਤਾਂ ਕੁਛ ਮਿਲਦਾ ਯਾਰ, ਰੱਬ ਕਹਿ ਲਓ, ਕਿਸਮਤ ਕਹਿ ਲਓ ਯਾਰ, ਇੱਦਾਂ ਪਰ ਸਾਰਿਆਂ ਨੂੰ ਕੁਛ ਤਾਂ ਕੁਛ ਮਿਲਦਾ। ਪਰ ਜਿਹਨੂੰ ਨਹੀਂ ਮਿਲਦਾ ਉਹ ਵੀ ਹੈ, ਆਪਾਂ ਕਿਉਂ ਨਹੀਂ ਉਹਨਾਂ ਦੀ ਮਦਦ ਕਰਦੇ ਪਏ? ਕਿਉਂ ਆਪਾਂ ਆਪਣੀ ਈਗੋ ਵਿੱਚ ਬਸ ਡੁੱਬੇ ਰਹਿੰਦੇ ਆ ਵੀ ਮੇਰੇ ਕੋਲ ਹੈ, ਮੈਂ ਉਹ ਤੋਂ ਕੀ ਲੈਣਾ। ਆਪਾਂ ਜਾਂਦੇ ਵੀ ਉੱਥੇ ਬਾਅਦ ਚੋਂ ਜਿੱਥੇ ਸਾਨੂੰ ਕੁਛ ਮਿਲੇ, ਉੱਥੇ ਹੀ ਅਸੀਂ ਬਸ ਗੱਲ ਕਰਨੀ ਆ ਜਿੱਥੇ ਮੈਨੂੰ ਕੁਛ ਮਿਲਦਾ ਹੋਵੇ, ਬਸ ਉੱਥੇ ਹੀ ਅਸੀਂ ਫਾਇਦਾ ਲੈਣ ਵਾਸਤੇ ਜਾਂਦੇ ਆ। ਕਿਉਂ ਇਹੋ ਜਿਹਾ ਮੌਲ ਬਣਾ ਰਹੇ ਆਪਾਂ ਯਾਰ, ਕਿਉਂ? ਬਾਕੀ ਫਿਰ ਮੈਂ ਉਹੀ ਗੱਲਾਂ ਤੇ ਆਉਣਾ ਚਾਹੁੰਦਾ ਏ, ਬੰਦ ਕਰੋ ਯਾਰ ਇਹ, ਆਪਣੇ ਮਾਂ ਪਿਓ ਨੂੰ ਬਾਹਰ ਕੱਢਣਾ ਕਰੋ। ਤੇ ਮਾਂ ਪਿਓ ਵੀ, ਤੁਸੀਂ ਵੀ, ਕਿਉਂਕਿ ਕਾਲਾ ਯੁੱਗ ਚੱਲਦਾ ਪਿਆ ਏ, ਤੁਸੀਂ ਵੀ ਆਪਣੇ ਬੱਚਿਆਂ ਦੇ ਨਾਂ, ਜ਼ਮੀਨਾਂ, ਘਰ, ਸਾਰਾ ਕੁਛ ਨਾਂ ਰੱਖੋ। ਕਿਉਂਕਿ ਜਿਹੜੀ ਬੱਚਾ ਤੁਹਾਡਾ, ਤੁਸੀਂ ਉਹਦੇ ਤਾਂ ਭਰੋਸਾ ਕਰ ਸਕਦੇ ਹੋ, ਠੀਕ ਆ, ਮੰਨ ਲਿਆ। ਪਰ ਜਿਹੜੀ ਘਰ ਵਾਲੀ ਆਉਂਦੀ ਪਈ ਆ ਨਾ, ਨੂੰਹ ਤੁਹਾਡੀ ਆਉਂਦੀ ਪਈ ਆ ਨਾ, ਉਹ ਤਾਂ ਤੁਸੀਂ ਕਿੱਦਾਂ ਵਿਗਿਆਨੀ ਦੇ ਭਰੋਸਾ ਨਹੀਂ ਕਰੀਦਾ? ਕਿਉਂਕਿ ਕਾਲਾ ਯੁੱਗ ਚੱਲਦਾ ਪਿਆ ਹੈ, ਪਹਿਲਾਂ ਉਹਨੂੰ ਪਰਖੋ, ਪਹਿਲਾਂ ਉਹਨੂੰ ਦੇਖੋ ਕਿਹੋ ਜਿਹਾ। ਪਰ ਇਹ ਵੀ ਗੱਲ ਆ ਕਿ ਉਹ ਤੁਹਾਡੇ ਨਾਲ ਚੰਗਾ ਬਣ ਕੇ ਦਿਖਾਉਂਗੀ, ਕਿਉਂਕਿ ਉਹਨਾਂ ਦੇ ਨਾਂ ਕੁਛ ਨਹੀਂ ਹੈਗਾ। ਜਦ ਉਹ ਉਹਨਾਂ ਦਾ ਨਾਂ ਲੱਗ ਗਿਆ, ਘਰ, ਜ਼ਮੀਨ, ਜਾਇਦਾਦ ਸਾਰੀ ਉਹਨਾਂ ਨੂੰ ਤੁਸੀਂ ਦੇ ਦਿੱਤੀ ਨਾ, ਉਹ ਜਦੇ ਰੰਗ ਦਿਖਾਉਣ ਲੱਗ ਜੂਗੇ। ਤੁਸੀਂ ਇੱਦਾਂ ਲਿਖੋ ਵੀ ਜਦ ਤੱਕ ਜ਼ਿੰਦਗੀ ਦੇ ਵਿੱਚ ਮੈਂ ਹੈ, ਜਾਇਦਾਦ ਮੇਰੀ ਆ। ਜਾਣੀ ਕਿ ਤੁਸੀਂ ਨੋਰਮਲ ਰੱਖੋ, ਕੁਛ ਇਹੋ ਜਿਹਾ ਬਣਾਓ ਵੀ ਜਦ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੈਂ ਜਾਊਂਗਾ, ਜਦੋਂ ਫਿਰ ਇਹਨਾਂ ਨੂੰ ਮਿਲਣੀ ਚਾਹੀਦੀ ਆ ਜਿਹੜੀ ਜਾਇਦਾਦ ਆ। ਇੱਦਾਂ ਨਹੀਂ ਵੀ ਮੈਂ ਇਕੱਲੇ, ਮੇਰੀ ਘਰ ਵਾਲੀ ਦੋਨੇ, ਇੱਦਾਂ ਵੀ ਜੇ ਮੈਂ ਪਹਿਲਾਂ ਲੰਘ ਗਿਆ ਬਾਅਦ ਚੋਂ ਮੇਰੀ ਘਰ ਵਾਲੀ ਆ, ਇੱਦਾਂ ਨਹੀਂ ਵੀ ਘਰ ਵਾਲੇ ਮੈਂ ਲੰਘ ਗਿਆ, ਪਿਓ ਲੰਘ ਗਿਆ ਤੇ ਸਾਰਾ ਕੁਛ ਬੱਚੇ ਨੂੰ ਮਿਲ ਜਾਵੇ। ਨਹੀਂ, ਜਦ ਤੱਕ ਇੱਕ ਦੋ ਜੀਆਂ ਵਿੱਚ ਇੱਕ ਹੈ, ਜਾਇਦਾਦ ਨਹੀਂ ਮਿਲਣੀ ਚਾਹੀਦੀ ਬੱਚਿਆਂ ਨੂੰ, ਉਹ ਵੀ ਤਾਂ ਕਿਉਂਕਿ ਇਹ ਜਿਹੜੀਆਂ ਇਹ ਨੋਹਾਂ ਆਉਂਦੀਆਂ ਨਾ, ਇਹ ਫੈਸ਼ਨਾਂ ਫੂਸ਼ਨਾਂ ਜਿਹਾ ਕਰਕੇ ਦਿਖਾਉਂਦੀਆਂ ਨਾ, ਉਹਨਾਂ ਨੂੰ ਪੈਸਾ ਲੱਗਦਾ ਏ, ਤੇ ਇਹ ਫ੍ਰੀ 'ਚ ਪੈਸਾ ਲੈਣਾ ਚਾਹੁੰਦੀ ਆ। ਤੇ ਫ੍ਰੀ 'ਚ ਪੈਸਾ ਉਹੀ ਆ ਜਿਹੜਾ ਕਮਾਇਆ ਨਹੀਂ ਹੋਵੇ, ਤੇ ਉਹੀ ਆ ਜਿਹੜਾ ਤੁਹਾਡੀ ਜ਼ਮੀਨ ਹੋਵੇ ਤੁਸੀਂ ਕਮਾਈ ਵੀ ਆ, ਉਹ ਵੇਚ ਕੇ ਫਿਰ ਇਹ ਆਪਣੀਆਂ ਸ਼ੋਪਿੰਗ ਕਾ ਕੀ ਕੁਛ ਕੀ ਪਤਾ ਨਹੀਂ ਕੀ ਕਰਨਾ ਚਾਹੁੰਦੀਆਂ ਨੇ। ਚੱਲ, ਮੇਰੇ ਦਿਲ ਤੇ ਸੱਟ ਲੱਗਦੀ ਯਾਰ ਸੋਚ ਕੇ ਇਹ ਗੱਲ, ਕਿ ਇੱਦਾਂ ਤੁਸੀਂ ਇੱਕ ਰਾਤ ਬਾਹਰ ਕੱਟ ਕੇ ਦੇਖੋ, ਮੀਂਹ ਪੈਂਦਾ ਹੋਊਗਾ ਨਾ, ਜਦ ਮੀਂਹ ਦੇ ਟਾਈਮ ਵਿੱਚ ਇੱਕ ਰਾਤ ਕੱਟ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ ਹਨੇਰੇ ਵਿੱਚ, ਜਦ ਬਿਜਲੀਆਂ ਲਛਦੀਆਂ ਨਾ, ਤੁਹਾਨੂੰ ਪਤਾ ਲੱਗ ਜਾਊਗਾ ਡਰ ਕੀ ਹੁੰਦਾ ਮੌਤ ਦਾ। ਨਾ ਕਰੋ ਵੀਰੋ ਇੱਦਾਂ, ਨਾ ਕਰੋ, ਆਪਣੇ ਘਰਦਿਆਂ ਨੂੰ ਨਾ ਕੱਢੋ ਇੱਦਾਂ, ਨਾ ਸਤਾਓ। ਉਹ ਤਾਂ ਪਹਿਲਾਂ ਹੀ ਦੁਨੀਆ ਨੇ ਤਾਂ ਪਹਿਲਾਂ ਹੀ ਉਹਨਾਂ ਨੂੰ ਸਤਾਇਆ ਵਾ, ਉਹ ਪਹਿਲਾਂ ਹੀ ਲੜ ਕੇ ਹਾਰ ਕੇ ਬੈਠੇ ਆ, ਜਿੰਨਾ ਕਮਾ ਹੁੰਦਾ ਸੀ ਉਹਨਾਂ ਨੇ ਕਮਾਇਆ, ਤੁਹਾਡੇ ਸਿਰ ਦੇ ਉੱਤੇ ਛੱਤ ਉਹਨਾਂ ਨੇ ਪਾ ਕੇ ਦਿੱਤੀ ਆ, ਉਹਨਾਂ ਨੇ ਕਿਉਂਕਿ ਬਹੁਤ ਲੜਾਈ ਕੀਤੀ ਹੈ ਜ਼ਿੰਦਗੀ ਨਾਲ, ਤੁਸੀਂ ਵੀ ਉੱਪਰੋਂ ਆ ਗਏ ਇਹਨਾਂ ਨੂੰ ਧੋਖਾ ਦੇਣ, ਜਨਾਨੀ ਜਿਹੜੀ ਨੂੰਹ ਆ ਤੂੰ ਵੀ ਆ ਗਈ ਉੱਪਰੋਂ ਉਹਨਾਂ ਨੂੰ ਧੋਖਾ ਦੇਣ, ਤੇ ਸਤਾਨ ਇਹਨਾਂ ਨੂੰ ਤੂੰ ਵੀ ਆ ਗਈ। ਜੇ ਤੂੰ ਇੱਦਾਂ ਹੀ ਸਤਾਉਣਾ ਹੈ, ਤੂੰ ਆਪਣਿਆਂ ਦੇ ਸਤਾ ਜਾ ਕੇ,
ਫਿਰ ਤੈਨੂੰ ਪਤਾ ਲੱਗ ਜੂਗਾ ਨਾਲੇ ਵੀ ਕਿੱਦਾਂ ਸਤਾਈਦਾ ਹੈ। ਠੀਕ ਹੈ ਤੇ ਬਾਚੋ ਮੈਂ ਇਹੀ ਗੱਲ ਕਹੂੰਗਾ ਯਾਰ, ਫਿਰ ਬਾਰ ਬਾਰ ਨਾ ਕਰੀਏ ਇਦਾਂ, ਨਾ ਕਰੀਏ ਇਦਾਂ ਵੀਰੋ, ਨਾ ਕਰੀਏ, ਨਾ ਆਪਣਾ ਢਿੱਡ ਇਦਾਂ ਨੰਗਾ ਕਰੀਏ, ਨਾ ਗੰਦ ਪਾ ਕੇ ਦਿਖਾਈਏ ਵੀ ਪੰਜਾਬੀ ਇਦਾਂ ਦੇ ਆ, ਨਾ ਅਸੀਂ ਇਦਾਂ ਦੇ ਨਹੀਂ ਹੈਗੇ। ਅਸੀਂ ਬਹੁਤ ਪਿਆਰ ਸੀ ਸਾਡੇ ਵਿੱਚ, ਅਸੀਂ ਤਾਂ ਜਿਹੜੇ ਜਿਹੜੇ ਅਸੀਂ ਜਾਣਦੇ ਵੀ ਨਹੀਂ ਸੀ ਉਹਨਾਂ ਦਾ ਵੀ ਢਿੱਡ ਭਰ ਕੇ ਅਸੀਂ ਰੋਟੀ ਖਵਾ ਕੇ ਭੇਜਦੇ ਸੀ, ਅਸੀਂ ਪਾਣੀ ਪੁੱਛਦੇ ਹੁੰਦੇ ਸੀ ਜਦੋਂ ਕੋਈ ਆਉਂਦਾ ਸੀ, ਜਾਂ ਜਾਂਦਾ ਸੀ ਨਾਲ ਕੁਛ ਦੇ ਕੇ ਤੋਰੀਦਾ ਸੀ, ਅਸੀਂ ਇਹੋ ਜਿਹੇ ਹੁੰਦੇ ਸੀ। ਅਸੀਂ ਬਾਹਰ ਕੱਢਣ ਵਾਲੇ ਨਹੀਂ ਸੀ ਹੈਗੇ, ਅਸੀਂ ਘਰ ਬਾਹਰ ਤੋਂ ਅੰਦਰ ਲਿਆਉਣ ਵਾਲੇ ਸੀ। ਆਪਣੇ ਪਾਸਟ ਬਾਰੇ ਸੋਚ ਕੇ ਤਾਂ ਦੇਖੀ ਕਰੋ, ਜੇ ਤੁਹਾਨੂੰ ਨਹੀਂ ਪਤਾ ਯਾਰ ਤੁਸੀਂ ਆਪਣੇ ਬਜ਼ੁਰਗਾਂ ਤੋਂ ਕਹਾਣੀਆਂ ਸੁਣੀ ਕਰੋ ਯਾਰ, ਜਿਹੜੀਆਂ ਪਾਸਟ ਵਾਲੀਆਂ ਕਹਾਣੀਆਂ ਸੁਣੀ ਕਰੋ, ਉਹਦੇ ਵਿੱਚ ਕਿੰਨਾ ਪਿਆਰ ਹੁੰਦਾ ਹੈ, ਸੁਣੀ ਕਰੋ ਤੁਸੀਂ। ਅੱਜ ਕੱਲ੍ਹ ਦੀਆਂ ਫਿਲਮਾਂ ਨਾ ਦੇਖੋ, ਤੁਸੀਂ ਇੱਕ ਫਿਲਮ ਦੇਖਣ ਤੋਂ ਥਰੂ ਇੱਕ ਆਪਣੇ ਪਿਓ ਜਾਂ ਕੋਈ ਬਜ਼ੁਰਗ ਜਾਂ ਤੁਹਾਡਾ ਨਾਨਾ ਦਾਦਾ ਹੈਗਾ ਨਾ, ਉਹ ਤੋਂ ਸਟੋਰੀ ਸੁਣ ਲਈ ਕਰੋ, ਉਹਨਾਂ ਵਿੱਚ ਬਹੁਤ ਦਰਦ ਦੇ ਬਹੁਤ ਸਮਝ ਵਾਲੀ ਗੱਲ ਹੁੰਦੀ ਆ। ਫਿਲਮ ਬਸ ਇਹੀ ਸਿਖਾਉਂਦੀ ਆ ਤੁਸੀਂ ਲੜ ਲਓ ਮਰ ਲਓ ਉਧਰੋਂ ਇਧਰੋਂ, ਚੋ ਬਸ ਕੁਛ ਨਹੀਂ ਯਾਰ ਪੱਲੇ ਪੈਂਦਾ ਫਿਲਮ ਦੇਖ ਕੇ, ਬੰਦਾ ਇੱਦਾਂ ਅੱਖਾਂ ਬਸ ਦੇਖ ਕੇ ਲਾ ਕੇ ਦੇਖ ਕੇ ਦੇਖੀ ਜਾਂਦਾ ਐਂਡ ਹੋ ਜਾਂਦੀ ਆ, ਉਹ ਇੱਦਾਂ ਹੀ ਰਹਿੰਦਾ ਜਿੱਦਾਂ ਇਹ ਨੂੰ ਪ੍ਰੋਗਰਾਮ ਦੇਖ ਰਹੀਆਂ, ਇੱਦਾਂ ਡੇਲੇ ਬਾਲੇ ਹੁੰਦੇ ਆ, ਇੱਦਾਂ ਪਾਪਕੋਰਨ ਖਾਂਦੀਆਂ ਆਉਂਦੀਆਂ। ਮੈਨੂੰ ਤਰਸ ਆਉਂਦਾ ਇਹਨਾਂ ਤੋਂ, ਤਰਸ ਆਉਂਦਾ ਵੀ ਕਿੱਦਾਂ ਇਹ ਮਾੜੇ ਜਿਹੇ ਪੈਸੇ ਲਈ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਲੱਗੀ ਵੀ ਆ, ਕਿਉਂਕਿ ਉਹ ਪੈਸੇ ਜਿਹੜੇ ਨਾ ਉਹ ਲੰਘ ਜਾਣੇ ਆ, ਜਿਹੜਾ ਪਿਆਰ ਤੁਹਾਨੂੰ ਮਿਲਣਾ ਸੀ ਨਾ ਜਿਨ੍ਹਾਂ ਨੂੰ ਤੁਸੀਂ ਬਾਹਰ ਕੱਢਣ ਲੱਗੇ ਆ, ਉਹ ਨਹੀਂ ਖਤਮ ਹੋਣਾ ਸੀ, ਉਹ ਤੁਹਾਡੇ ਦਿਲ ਤੇ ਆਤਮਾ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਰਹਿਣਾ ਸੀ। ਓਕੇ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਇਹੀ ਕਹਿਣਾ ਚਾਹੁੰਦਾ ਬਸ ਫਿਰ ਬਾਰ ਬਾਰ, ਨਾ ਆਪਣੇ ਘਰਦਿਆਂ ਨੂੰ ਬਾਹਰ ਕੱਢੀਏ। ਠੀਕ ਆ ਜੀ, ਸੋਚੀਏ 100 ਵਾਰ ਸੋਚੀਏ ਆਪਾਂ ਕੁਛ ਕਰਨ ਤੋਂ ਪਹਿਲਾਂ, ਜੇ ਆਪਣੀ ਘਰਵਾਲੀ ਤੁਹਾਡੀ ਘਰਵਾਲੀ ਕਹਿੰਦੀ ਪਈ ਹੈ ਇੱਦਾਂ ਕਰਨੇ ਨੂੰ, ਤੁਸੀਂ ਉਹਨੂੰ ਇੱਕੇ ਗੱਲ ਕਹਿਣਾ, ਤੂੰ ਆਪਣੇ ਘਰ ਚੱਲ ਉੱਥੇ ਆਪਾਂ ਰਵਾਂਗੇ, ਤੇ ਉੱਥੇ ਤੂੰ ਬਾਹਰ ਕੱਢੀ ਆਪਣੇ ਘਰਦਿਆਂ ਨੂੰ ਜਿਹੜੇ। ਠੀਕ ਆ, ਤੁਹਾਨੂੰ ਲੜਨ ਦੀ ਲੋੜ ਨਹੀਂ ਹੈਗੀ ਵੀ ਨਾ ਮੈਂ ਤੂੰ ਕੌਣ ਹੁੰਦੀ ਆ ਇਹ ਕੌਣ ਹੁੰਦਾ, ਨਾ ਤੂੰ ਇਹੀ ਕਹਿਣਾ ਬਸ ਤੇਰੇ ਘਰ ਚੱਲਦੇ ਉੱਥੇ, ਤੈਨੂੰ ਨਹੀਂ ਤੇਰਾ ਦਿਲ ਨਹੀਂ ਲੱਗਦਾ ਪਿਆ ਨਾ ਇੱਥੇ ਮੇਰੇ ਘਰਦਿਆਂ ਨਾਲ, ਤੇਰੇ ਦਿਲ ਉੱਥੇ ਚੱਲ ਮੈਂ ਲਾ ਲਾਂਗਾ ਤੇਰੇ ਘਰਦਿਆਂ ਨਾਲ, ਤੇ ਉੱਥੇ ਤੂੰ ਕੱਢ ਕੇ ਦਿਖਾਈ ਫਿਰ ਆਪਣੇ ਘਰਦਿਆਂ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਰ।